ਮੇਰੀ ਸੁਣਦਾ ਗੱਲ, ਉੱਥੇ ਜਾ ਕੇ ਭਕਾਈ ਨਾ ਮਾਰਨ ਲੱਗ ਜੀ। ਨਹੀਂ ਮਾਰਦਾ। ਹੋਰ ਦੱਸਣਾ ਕਿਵੇਂ ਤਾਇਆ ਤੇਰਾ ਠੀਕ ਆ? ਪਹਿਲਾਂ ਖੰਘ ਲੱਗੀ ਸੀ, ਉਹ ਤਾਂ ਹੌਲੀ ਹੌਲੀ ਰੁਕ ਗਈ ਆ। ਬਸ ਹੁਣ ਸਾਹ ਔਖੇ ਔਖੇ ਤੇ ਲੈਂਦਾ। ਕੋਈ ਨਾ ਭੈਣੇ, ਜੇ ਖੰਘ ਰੁਕ ਗਈ ਆ ਫਿਰ ਹੌਲੀ ਹੌਲੀ ਸਾਹ ਵੀ ਰੁਕ ਜਾਣਗੇ।